अर्जी सखिए दाता नूं कर दे अर्जी सखिए दाता दे बूहे आके बह जा तेरी पूरी हो जाऊ मर्जी सखिए तेरी पूरी हो जाऊ मर्जी सखिए। जयकारा लगता था सरकार ओ सचे दरबार की जा तू कमली एवें रोना एवें गम विच चली होना तू कमली एवें रोना एवें गम विच चली होना तू बल्ला अटके आ दरबार दे तू मंगती बन के आ मेरी सरकार दे मंगती बन के आ मेरी सरकार दे तू मंगती बन के आ मेरी सरकार दे तू रोना तोड़ा छड़ दे हर फिकर नु दिल तो कट दे तू रोना तोड़ा छड़ दे हर फिकर नु दिल तो कट दे बन जाऊगी तेरी चोली बन दाता पीर दी गोली पर जाऊगी तेरी चोली तू मंगती बन के आ सखी दरबार से तू मन ले मेरी सलाह सखी सरकार दे तू मंगती बन के आ सखी दरबार से तू मंगती बन के आ सखी सरकार दे तू मंगती बन के आ सच्ची सरकार ने ए किसे नू रोण नी दिंदा सब दुख नू तोड़े दिंदा ए किसे नू रोण नी दिंदा सब दुखड़े तोड़े दिंदा सब दुखड़े तोड़े दिंदा सब दुखड़े तोड़े दिंदा तू मंगड़े मिलदे मेरे ए रब को लेके देवे ए तू मिठड़े मिलदे मेरे ए रब तो लैके देवे तू सखिए अज अजमा सखी दरबार दे तू मंगती बन के आ सच्ची सरकार दे तू मंगती बन के आ सच्ची सरकार दे तू मंगती बन के आ सच्ची सरकार दे दिल एवें छोटा करना तू ठंडे होके भरना दिल एवें छोटा करना तू सरकार दे तू मंगती बन के आ सच्ची
करतार दी। तू मंगती बन के आ सच्ची दरबार से, तू मंगती बन के आ सच्ची दरबार से। मैं उजड़े वेखे हथ दे, मैं रोके वेखे हथ दे, मैं उजड़े वेखे हथ दे, मैं रोके वेखे हथ दे, मैं उजड़े वेखे हथ दे, मैं रोके वेखे हथ दे, मैं उजड़े वेखे हथ दे, मैं रोके वेखे हथ दे। दरबार हमेशा ही रहमत वरदियां, सच्चे दिलों जदों भी दरबारां दे विच आउंदे आ, पीर फकीर बाबा जी मेहरां दे रंग बरसाउंदे आ, वरदान ऐसे दिंदे आ वी कुल्लां कुल्लां दे विच जड़ां लग जांदियां आ। अज दे वरदान भी बाबा जी दे ऐसे फल बाबा जी ने उन्हां मामां दी झोली दे विच पाउणे आ, जिहड़ियां खुशियां दे लई तरस रहियां आ, जिहड़ियां धीआं पुत्तरां लई तरस रहियां आ, उन्हां मामां लई अज बाबा जी ने अपनी कृपा दे नाल मेहरां दे नाल कुछ फल जिहड़े रखे हुए आ इस संगतां दी। आप ही संगतां ने जिदां बाबा जी दस के गए आ वी दो दो चक्के अपनी झोली दे विच पा लैणे आ, नाइफ ना किसी चीज़ ना भी कट्टण दी कोशिश नहीं करनी, इन्हां नूं जिदां मिले आ इदां ही खाणे आ। इह प्यार सत्कार दे नाल अपने लई अरदास बेनती करके अपनी जरूरत नूं अगे रख के इन्हां नूं खाणा बाबा जी भलियां जरूर करनगे, मेहरां जरूर करनगे। फकरां फकीरां दा फलां दे नाल बड़े गूढ़े रिश्ते आ। एक बार दी गल आ, किते दो भैणां सी, जदों विहुणे वाली उम्र हुई ब्याहियां गईयां, दोनों का कट्ठियां दा ब्याह होया, ते जिथे ब्याहियां भी गईयां इक्को ही घर दे विच दो सके भरावां नूं ही ब्याहियां गईयां। काफ़ी समा बीत गया, घर दे विच जदों ब्याह शादी हो जांदी आ फिर परिवार नूं भी उन्हां दे मापिआं नूं भी आस हुंदी आ वी कदों कोई नवां जी घर दे विच आउणा आ, कदों साढ़े परिवार ने अगे नूं तुरना आ, कदों अगे वधना आ। आसां लै के जिंदगी नूं अगे तोरदे आ सारे। ब्याह शादी होई नूं काफ़ी टाइम हो गया, औलाद दा सुख दोनां भैणां दे घर च नहीं होया। किसी ने दस्या भी भाई फलानी जगह ते फकरां दा दरबार आ, उत्थे जाओ अरदास बेनती करो, शायद तुहाडी भी सुनी जावे, लखां ही लोकी उत्थों तरे आ, तुहाडी झोली च भी खैर पै सकदी आ। दोनों भैणां ने सलाह कीती, दोनों दरबारां नूं तुर पईआं। जदों जाके सजदा सलाम किया, फकर अपनी मौज दे विच बैठे, दिल दियां बुझण वाले
दो फल चके दोनों की झोली के पा कहते भाई घर जाने तो पहले पहले राह ही खा लियो सजदा सलाम करके फल लेके भैन ने दोनों ने घर मोड़े पा लाए। बड़ी ने अपनी अरदास मूहरे रख के फल जिदा दसया गया सी उस तरह खा लिया। छोटी भैन दे मन दे विच ख्याल इदा दे आउण लगे भी जे इदा बच्चे हुंदे होए तो सारी दुनिया दे हो जाना। उन्हें फल नहीं खादा अख बचा के कि पत्थर दे उत्ते कि राह च तुरी आउंदी ने कि रख दिता। समा बीतिया टाइम बीतिया बड़ी भैन दे घर पुत्र ने जन्म लिया। छोटी भैन देखती आ सोचती आता भी आ जाता भी मैं भी जो गुनाह कर बैठी हाँ भी शायद वो करके मैं इस खुशी की यह खुशी मैं नहीं मिली जो मेरी भैन के कोल आ। बच्चा जिदा दसया गया सी सरकार ने दसिया सी भी जदों घर के नवा जी आ जाए सजदा सलाम करन ले ढोल दे नाल झंडिया दे नाल न्याजा दरबार के बुलाउणगियां तैयारी हुई बच्चे नूं सजदा सलाम करवाउण दी लैके तुर पए दरबारां ते पहुंचे सजदे सलाम किते दिल दियां बुझण वाले बाबा जी फकर फकीर महफल लाई बैठे सी कहिंदे भाई आ गए कहिंदे दूजी कित्थे आ। एक बार को आ जाए बाबा जी भुलते नहीं भावें कोई जिन्ने टाइम मर्जी बाद आए मुड़ के उन्होंने पता होंगे भी किन्ने साल पहला आया से ज किन्ने हफ्ते पहला आया से ज किन्ने महीने पहला आया से। सरकार कहते भाई दूजी कित्थे आ वो क्यों नहीं आई कहते भी अपने बच्चे नूं सजदा सलाम कराउणा। दसिया गया जी भी उहदे घर च कोई औलाद नहीं हुई वो तो जिदा पहला सी उस तरह होने कहते इदा नहीं हो सकती जो फल एक सी रहमत एक सी देन वाले एक सी जो लखा नू भी कहते देन तो लखा दे झोलियों के खैरा पैनी कहते उन्होंने लैके आओ थोड़ा भी कहते सजदा सलाम फिर कबूल किया जाऊगा फिर मंजूर किया जाऊगा थोड़ा भी आना जाना जे कहते दूजी भैन को बिना जिदा कि दोबारा जाके उन्हू भी घरों लैके आता। सरकार ने कहते भी भाई जो दसया गया से तो फल खाधा क्यों उस वेले अपने आप को कोसण तो बिना या रोण तो बिना बंदा होर कुछ नहीं कर सकता। अपनी किस्मत नूं रोंदी आ उस वेलिया नूं रोंदी आ जिहड़े हथों खुंझ गए सी दोबारा आने नूं पता नहीं किन्ना टाइम लग जाना हुंदा। पकर कहिंदे बई तूं वो फल नहीं खाधा कहिंदी हां जी कहिंदी बई मेरे तों गलती हो गई बई मैं नहीं खाधा मेरे मन दे विच ख्याल ही इदां दे आ गया बई मैं खाने की बजाय उन्हों आ कुछ करता कहते उत्थे जा जिथे फल रखिया सी उस जगह पर जा कहते उत्थे जा के देख। माई गई कुड़ी गई वह तो की देखती आ जिथे उन्हें फल रखिया सी कहते भी उत्थे एक छोटा जा बच्चा किसी की उड़ीक दे विच सरकारां दीआं खेडां फकरां फकीरां दीआं खेडां उही जाणदे आ कौण रख गया कित्थों आया काहते आया किहदे लई आया चक्के सीने नाल ला लिया लग्गिया कि उह मेरा ही बच्चा आ भी जो मैं पहलां गलती करती सी भी उह हुण नहीं करनी। लै के सरकारां दे दरबार ते गई सजदे सलाम होए सरकारां ने
ਲੰਬੀਆਂ ਉਮਰਾਂ ਦੇ ਆਸ਼ੀਰਵਾਦ ਦਿੱਤੇ ਫਕੀਰਾਂ ਫਕੀਰਾਂ ਨੇ, ਹੋਰ ਵਾਅਦਿਆਂ ਦੇ ਵਚਨ ਦਿੱਤੇ, ਪਰਿਵਾਰ ਖੁਸ਼ੀ ਖੁਸ਼ੀ ਦੇ ਵਿੱਚ ਘਰ ਨੂੰ ਮੁੜਿਆ। ਸਰਕਾਰਾਂ ਦੀ ਹਮੇਸ਼ਾ ਜੈ ਜੈਕਾਰ ਹੁੰਦੀ ਆ, ਇਹ ਦਰਬਾਰ ਵੀ ਇਸੇ ਤਰ੍ਹਾਂ ਆ। ਐਸੇ ਪਰਿਵਾਰ ਵੀ ਆ ਜਿਨ੍ਹਾਂ ਦੇ 17 ਸਾਲਾਂ ਬਾਅਦ ਵਿਆਹ ਤੋਂ ਬੱਚਿਆਂ ਦਾ ਸੁੱਖ ਉਹਨਾਂ ਨੂੰ ਮਿਲਿਆ, 12 ਸਾਲਾਂ ਵਾਲੇ ਵੀ ਆ ਆਪਣੇ ਮੂੰਹੋਂ ਦੱਸਦੇ ਆ ਉਹ ਜਿਨ੍ਹਾਂ ਨੂੰ ਇਹ ਦਰਬਾਰ ਕਰਕੇ ਬਾਬਾ ਜੀ ਹੁਣਾਂ ਕਰਕੇ ਉਹਨਾਂ ਦੀਆਂ ਅਰਦਾਸਾਂ ਕਰਕੇ ਉਹਨਾਂ ਦੀਆਂ ਝੋਲੀਆਂ ਦੇ ਵਿੱਚ ਖਹਿਰਾ ਪਈਆਂ ਆ। ਸੋ ਫਲ ਜਿਹਨੇ ਵੀ ਸੰਗਤਾਂ ਨੇ ਲਿਜਾਣਾ, ਪਹਿਲਾਂ ਵੀ ਦੱਸਿਆ ਜਾਂਦਾ ਵੀ ਮੀਟ ਸ਼ਰਾਬ ਦੀ ਰਹਿਤ ਹੋਣੀ ਚਾਹੀਦੀ ਆ, ਖਾਣ ਵਾਲੇ ਦੀ ਆਪਣੀ ਜ਼ਿੰਮੇਵਾਰੀ ਆ, ਭਾਈ ਉਹਨੇ ਖਾਣਾ ਆ ਜਾਂ ਜਿਹੜਾ ਖਾਧਾ ਆ ਉਹ ਵੀ ਗਵਾਉਣਾ ਆ। ਮੀਟ ਸ਼ਰਾਬ ਦੀ ਰਹਿਤ ਰੱਖ ਕੇ ਆਪਣੀ ਲੋੜ ਨੂੰ ਮੋਹਰੇ ਰੱਖ ਕੇ ਬਾਬਾ ਜੀ ਨੂੰ ਯਾਦ ਕਰਕੇ ਅਰਦਾਸ ਬੇਨਤੀ ਕਰਕੇ ਫਲ ਖਾ ਲੈਣੇ। ਬਾਬਾ ਜੀ ਹਮੇਸ਼ਾ ਹੀ ਮੇਰਾ ਕਰਦੇ ਆ, ਜੇ ਆਪਾਂ ਉਹਨਾਂ ਦੇ ਦੱਸੇ ਬਚਨਾਂ 'ਤੇ ਚੱਲਦੇ ਹਾਂ ਝੋਲੀਆਂ ਦੇ ਵਿੱਚ ਪੈਰਾਂ ਜ਼ਰੂਰ ਪੈਂਦੀਆਂ ਆ। ਐਸੇ ਕਰਮ ਬਾਬਾ ਜੀ ਦੇ, ਐਸੀਆਂ ਕਮਾਈਆਂ ਬਾਬਾ ਜੀ ਦੀਆਂ, ਫਕਰਾਂ ਦੀਆਂ ਐਸੀਆਂ ਕਮਾਈਆਂ ਆ ਵੀ ਦਿਨ ਰਾਤ ਪੂਜਾ ਪਾਠ ਕਰਦੇ ਆ ਸੰਗਤਾਂ ਦੇ ਲਈ। ਇਸੇ ਕਰਕੇ ਇਹ ਫਲ ਜਿਹੜੇ ਸੰਗਤਾਂ ਦੇ ਪਏ ਆ ਇਹ ਉਹਨਾਂ ਦੀ ਕਮਾਈ ਦਾ ਹਿੱਸਾ ਆ। ਇੱਕ ਜਿਹੜੀ ਉਹ ਦਿਨ ਰਾਤ ਸੇਵਾ ਕਰਦੇ ਆ, ਉਹ ਆਪਣੀ ਸੇਵਾ ਦੇ ਵਿੱਚੋਂ ਸੰਗਤਾਂ ਲਈ ਅਰਦਾਸਾਂ ਬੇਨਤੀਆਂ ਕਰਕੇ ਬਾਬਾ ਜੀ ਤੋਂ ਇਹ ਸਾਰਾ ਕੁਝ ਮੰਗਦੇ ਆ। ਸੋ ਸੰਗਤਾਂ ਜਦੋਂ ਵੀ ਬਾਬਾ ਜੀ ਦਾ ਹੁਕਮ ਹੋਵੇ ਪਿਆਰ ਸਤਿਕਾਰ ਦੇ ਨਾਲ ਵਾਰੀ ਵਾਰੀ ਘਰ ਲਿਜਾ ਕੇ ਛਕਣ ਦੀ ਕਿਰਪਾਲਤਾ ਕਰਨੀ ਅਤੇ ਬਾਬਾ ਜੀ ਤੋਂ ਖੁਸ਼ੀਆਂ ਨੂੰ ਪਾਉਣਾ, ਜਕਾਰਾ ਪਾਉਣਾ। ਹਰੇ ਬਾਬਾ ਉਹ ਸੱਚੇ ਦਰਬਾਰ, ਜਕਾਰਾ ਲੱਖਾਂ ਦੇ ਦਾਤਿਆਂ ਦਾ, ਉਹ ਸੱਚੇ ਜਕਾਰਾ ਸੱਚੀਆਂ ਸਰਕਾਰਾਂ ਦਾ, ਉਹ ਸੱਚੇ। ਜੇ ਕਿਸੇ ਨੇ ਅਜੇ ਕਾਫੀ ਸੰਗਤਾਂ ਲੰਗਰ ਛਕਣ ਤੋਂ ਰਹਿੰਦੀਆਂ, ਜਦੋਂ ਬਾਕੀ ਦੇ ਗਏ ਹੋਏ ਟਾਈਮ ਦੇਖ ਕੇ 2 ਵਜੇ ਤੋਂ ਪਹਿਲਾਂ ਪਲੀਜ਼ ਸਾਰਿਆਂ ਨੇ ਲੰਗਰ ਛਕਿਆ ਹੋਣਾ ਅਤੇ ਦਰਬਾਰ ਦੇ ਵਿੱਚ ਆ ਕੇ ਸਜੀ ਜਾਣਾ। ਕੀਰਤਨ ਬਾਬਾ ਜੀ ਦੇ ਚੱਲ ਰਹੇ ਆ, ਉਹਨਾਂ ਨੂੰ ਸੁਣਨਾ, ਰੂਹਾਂ ਪੂਰੇ ਰੰਗ ਦੇ ਵਿੱਚ ਰੰਗ ਹੋ ਜਾਂਦੀਆਂ ਜਦੋਂ ਤਨ ਮਨ ਲਾ ਕੇ ਕੀਰਤਨ ਦੇ ਵਿੱਚ ਆਪਾਂ ਸ਼ਾਮਿਲ ਹੁੰਦੇ ਹਾਂ। ਵੱਧ ਘੱਟ ਕੁਝ ਬੋਲਿਆ ਗਿਆ ਹੋਵੇ ਸੰਗਤਾਂ ਤੋਂ ਮਾਫ਼ੀ ਮੰਗਦੇ ਹਾਂ। 21 ਤਰੀਕ ਦਿਨ ਐਤਵਾਰ 1 ਅਗਸਤ ਦੇ ਵਿੱਚ ਬਾਬਾ ਜੀ ਦੇ ਦਰਬਾਰ 'ਤੇ ਉਹੀ ਮੇਲਾ ਜਿਹੜਾ ਪਿਛਲੇ ਸਾਲ ਹੋਇਆ ਸੀ, ਪਿਛਲੇ ਸਾਲ 19 ਨੂੰ ਹੋਇਆ ਸੀ, ਐਤਕੀ 21 ਨੂੰ ਆ। ਗੱਲ ਇੱਦਾਂ ਆ ਵੀ ਬਾਬਾ ਜੀ ਨੇ ਐਤਵਾਰ ਰੱਖਣਾ ਹੁੰਦਾ ਕਰਕੇ ਆਪਾਂ ਸੰਗਤਾਂ ਦਾ ਟਾਈਮ ਦੇਖਿਆ ਜਾਂਦਾ, ਇਸ ਕਰਕੇ ਐਤਵਾਰ ਦਾ ਦਿਨ, ਜੇਠੇ ਐਤਵਾਰ ਦਾ ਦਿਨ ਦੇਖਿਆ ਜਾਂਦਾ ਰੱਖਿਆ ਜਾਂਦਾ। ਸੋ ਸਾਰੀਆਂ ਸੰਗਤਾਂ ਨੇ 21 ਤਰੀਕ ਨੂੰ ਪਰਿਵਾਰਾਂ ਸਮੇਤ ਬਾਬਾ ਜੀ ਦੇ ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿਹੜੀਆਂ ਸੰਗਤਾਂ ਨਵੀਆਂ ਵੀ ਆਈਆਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀ, ਸ਼ਾਇਦ ਉਹਨਾਂ ਨੂੰ ਨਹੀਂ ਪਤਾ 21 ਅਗਸਤ ਨੂੰ ਬਾਬਾ ਜੀ ਦੇ ਦਰਬਾਰ ਦੇ ਵਿੱਚ ਮੇਲਾ ਆ। ਪਰਿਵਾਰਾਂ ਨੂੰ ਲੈ ਕੇ, ਰਿਸ਼ਤੇਦਾਰਾਂ ਨੂੰ ਲੈ ਕੇ ਬਾਬਾ ਜੀ ਦੇ ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਬਾਬਾ ਜੀ ਦੇ ਦਰ ਘਰ ਦੀਆਂ ਰੌਣਕਾਂ ਨੂੰ ਵਧਾਉਣਾ, ਬਾਬਾ ਜੀ ਤੋਂ ਖੁਸ਼ੀਆਂ ਨੂੰ ਪਾਉਣਾ, ਜਕਾਰਾ ਪਾਉਣਾ। ਹਰੀ ਬਾਬਾ ਜੀ ਬਹੁਤ ਸੱਚੇ ਦਰੂਰ। ਜਕਾਰਾ ਲੱਖਾਂ ਦੇ ਦਾਤਿਆਂ ਦਾ, ਸੱਚੇ ਦਰਬਾਰ ਕੀ ਜੈ। ਜਕਾਰਾ ਲਾਲਾਂ ਵਾਲੀ ਸਰਕਾਰ ਦਾ, ਬਹੁਤ ਸੱਚੇ ਦਰਬਾਰ। ਜਕਾਰਾ ਪੀਰ ਨਿਗਾਹੇ ਵਾਲਿਆਂ ਦਾ, ਬਹੁਤ ਸੱਚੇ ਦਰਬਾਰ। ਸਾਡੇ ਮੰਡਲੀ ਵਾਲੇ ਸਾਥੀ ਲੰਗਰ ਛਕਣ ਗਏ, ਉਹ ਸੰਗਤਾਂ ਨੇ ਸਾਥ ਦੇਣਾ। ਹਾਂਜੀ, ਮੈਂ ਜੁਗਨੀ ਪੀਰਾਂ ਦੇ, ਪੀਰ ਦੀ ਮੈਂ ਜੁਗਨੀ ਉਹਦੇ, ਫਕੀਰ ਦੀ ਮੈਂ ਜੁਗਨੀ ਆ। ਮੈਂ ਜੁਗਨੀ ਪੀਰਾਂ ਦੇ, ਪੀਰ ਦੀ ਮੈਂ ਜੁਗਨੀ ਉਹਦੇ, ਫਕੀਰ ਦੀ ਮੈਂ ਜੁਗਨੀ ਆ। ਮੈਂ ਜੁਗਨੀ ਪੀਰਾਂ ਦੇ, ਪੀਰ ਦੀ ਮੈਂ ਜੁਗਨੀ ਪੀਰਾਂ ਦੇ, ਪੀਰ ਦੀ ਮੈਂ ਜੁਗਨੀ ਆ। ਮੈਂ ਜੁਗਨੀ ਮਸਤ ਮਲੰਗਾਂ ਦੀ, ਮੈਂ ਜੁਗਨੀ ਉਹ ਸਦਿਆਂ ਰੰਗਾਂ, ਮੈਂ ਜੁਗਨੀ ਉਸਦਿਆਂ ਰੰਗਾਂ ਦੀ, ਮੈਂ ਜੁਗਨੀ।
फकीर दी मैं जुगनिया कई बारी गाउण विच लिखण विच बोलण विच गलतियां हो जांदियां आ ना गाउण वाले आ ना लिखण वाले आ बाबा जी दे सेवादार आ इदां बाबा जी सेवा कराई जाण कहाले भी बाबा जी ने दे दिते आ सेवा भी उहनां तों इदां ही लैण अरदास बेनती बाबा जी नूं हमेशा ही हुंदी आ सब ते बाबा जी मेरा परे हथ रखण पंजा च नूं दसदा ही मैं कहिंदा सौं जांदा कहिंदा ढोल सुण के सौंदा फिर मैं कहा लगदा तेरे वाले पे ड्यूटी होण वे उह संभव होवे बाबा जी तंदरुस्तियां रखण बच्चे बाबा जी नूं बड़े प्यारे आ बाबा जी कई वारी कह दिंदे आ वे बच्चियां नूं सांभ के रखणा डक के रखना भी इधर उधर ना घूमन उहदे विच कोई मकसद हुंदा आ गुस्सा नहीं किसी ने भी करना सारिआं नूं बच्चे इको जिहे ही आ भावें साडे आ भावें तुहाडे आ जदों दरबार दे विच आ गए आ सारिआं लई इको जिहे बच्चे आ किसी ना कोई फर्क नहीं ना संगतां नूं ना बाबा जी नूं जे फिर भी किसी नूं लगदा होवे कोई उच्चा नीवां बोल दिंदा बच्चिआं नूं तां गुस्सा नहीं करना क्योंकि कहिंदे हुंदे आ वी कई वारी जे किसी होर दा कहा ही बच्चे सुन लैण तां कई वारी कोई गल इदां दी खाने पै जांदी आ वी मुड़ के कहण दी लोड़ ही नहीं पैंदी तो लंगर जिन्हां ने नहीं छकिया दो बजे तों पहलां प्लीज़ लंगर छकियो बाबा जी दे कीर्तन सुनो जकारा पाउणा हरि बाबा जी दा जकारा सच्चिया सरकारां दा शेरां वाली माता जी दा सच्चे दरबार की जय नाम है सोहणी ना मैं सोनी ना गुण पल्ले ना कोई सोना अमल कमाया कर दिया है मैं पुल पुलेखे मेरा सोनी नाम त्याया आज दुहाई है सच्ची सरकार दी मैं मंगती तेरे दरबार दी मैं मंगती तेरे दरबार दी मैं मंगती तेरे पल्ले मैं ओ गणहारी
ਖਿਆਰੀ ਦੁੱਖਾਂ ਦੀ ਮਾਰੀ ਮੈਂ ਹਾਂ ਦੁਖਿਆਰੀ ਤੇਰੇ ਦਰਬਾਰ ਦੀ ਮੈਂ ਮੰਗਤੀ ਤੇਰੇ ਦਰਬਾਰ ਦੀ ਮੈਂ ਕਰਵਾ ਮਾਰੀ ਮੈਨੂੰ ਚਰਨੀ ਲਾ ਲੈ ਮੈਂ ਕਰਵਾ ਮਾਰੀ ਮੈਨੂੰ ਚਰਨੀ ਲਾ ਲੈ ਮੈਂ ਕਰਵਾ ਮਾਰੀ ਮੈਨੂੰ ਚਰਨੀ ਲਾ ਲੈ ਮੈਨੂੰ ਆਪਣੀ ਬਣਾ ਲੈ ਮੇਰਾ ਹੋਰ ਨਾ ਕੋਈ ਮੈਨੂੰ ਆਪਣੀ ਬਣਾ ਲੈ ਤੂੰ ਤੇ ਸਭ ਦੇ ਭਾਗ ਸਵਾਰ ਦੀ ਮੈਂ ਮੰਗਤੀ ਤੇਰੇ ਦਰਬਾਰ ਦੀ ਮੈਂ ਮੰਗਤੀ ਤੇਰੇ ਦਰਬਾਰ ਦੀ ਮੈਂ ਮੰਗਤੀ ਤੇਰੇ ਦਰਬਾਰ ਦੀ ਮੰਗਤੀ ਤੇਰੇ ਦਰਬਾਰ ਦੀ ਜਨਮਾਂ ਤੋਂ ਪਿਆਸੀ ਮੇਰੀ ਰੂਹ ਗੁਰਲਾਵੇ ਜਨਮਾਂ ਤੋਂ ਪਿਆਸੀ ਮੇਰੀ ਰੂਹ ਗੁਰਲਾਵੇ ਜਨਮਾਂ ਤੋਂ ਪਿਆਸੀ ਮੇਰੀ ਰੂਹ ਗੁਰਲਾਵੇ ਜਨਮਾਂ ਤੋਂ ਪਿਆਸੀ ਓ ਮੇਰੇ ਚੰਚਲ ਮਨ ਨੂੰ ਮਾਂ ਚੈਨ ਨਾ ਆਵੇ ਮੇਰੇ ਚੰਚਲ ਮਨ ਨੂੰ ਮਾਂ ਚੈਨ ਨਾ ਆਵੇ ਮੇਰੇ ਚੰਚਲ ਮਨ ਨੂੰ ਮਾਂ ਚੈਨ ਨਾ ਆਵੇ ਮੈਨੂੰ ਤਲਬ ਤੇਰੇ ਦੀ ਤੇਰੇ ਦਰਬਾਰ ਦੀ ਹੈ ਜੱਗ ਦੀ ਦਾਤੀ ਮੇਰਾ ਮਾਨ ਨਾ ਤੋੜੀ ਹੈ ਜੱਗ ਦੀ ਦਾਤੀ ਮੇਰਾ ਮਾਨ ਨਾ ਤੋੜੀ ਹੈ ਜੱਗ ਦੀ ਦਾਤੀ ਮੇਰਾ ਮਾਨ ਨਾ ਤੋੜੀ ਹੈ ਜੱਗ ਦੀ ਦਾਤੀ ਕੋਈ ਕਹਿੰਦੀ ਅੱਲਾ ਦੀ ਤੇ ਕੋਈ ਕਹਿੰਦੀ ਰਾਮ ਦੀ ਕੋਈ ਕਹਿੰਦੀ ਅੱਲਾ ਦੀ ਤੇ ਕੋਈ ਕਹਿੰਦੀ ਰਾਮ ਦੀ ਦੀਵਾਨੀ ਤੇਰੇ ਨਾਮ ਦੀ ਦੀਵਾਨੀ ਤੇਰੇ ਨਾਮ ਦੀ ਦੀਵਾਨੀ ਤੇਰੇ ਨਾਮ ਦੀ ਰੰਗ ਰੂਪ ਕਈ ਨੇ ਕੋਈ ਇੱਕ ਤੂੰ ਤੇਰੇ ਰੰਗ ਰੂਪ ਕਈ ਨੇ
रंग रूप गई रे रंग रूप गई रे तू मालक बैठा नाम ते आवे नचे टप्पे मोर जोगी दा नाले मन पर जावे मोर जोगी दा बोले दा ओ मोड़े कदे ना गल ओ
ਲੰਗਰ ਛਕਿਓ ਪੰਦਰਾਂ ਮਿੰਟ ਰਹਿੰਦੇ ਆ ਜਿਹੜਾ ਵੀ ਕੋਈ ਰਹਿੰਦਾ ਲੰਗਰ ਛਕ ਸਕਦਾ ਜਕਾਰਾ ਪਾਉਣਾ ਹਰੀ ਬਾਬੇ ਬਹੁਤ ਸੱਚੇ ਦਰਬਾਰ ਕੀ ਜੈ ਜਿਹੜੀ ਕੁਦਰਤ ਤੇ ਪਰਮਾਤਮਾ ਦਾ ਨਾਂ ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ ਹੈ। ਕਈ ਸਾਡੇ ਵਰਗੇ ਆ ਕੇ ਦੁਨੀਆਂ ਦੇ ਚਲੇ ਗਏ ਆ, ਬੜੀ ਕੋਸ਼ਿਸ਼ ਕੀਤੀ ਜਿੱਤਣ ਦੀ ਪਰ ਨਹੀਂ ਜਿੱਤ ਹੁੰਦਾ। ਇੱਕ ਵਾਰੀ ਕੁਦਰਤੀ ਕੋਈ ਬੰਦੇ ਨੇ ਦੇਖਿਆ ਕਿ ਆਪਣਾ ਨਾਮ ਮੈਂ ਕਿਸ ਤਰ੍ਹਾਂ ਉੱਚਾ ਕਰ ਲਵਾਂ, ਵੀ ਸ਼ਾਇਦ ਮੇਰੇ ਵੀ ਨਾਂ ਦੇ ਨਾਲ ਕਿਸੇ ਹੋਰ ਦਾ ਨਾਂ ਜੁੜ ਕੇ ਜੈ ਜੈਕਾਰ ਹੋਈ ਜਾਊਗੀ ਮੇਰੀ। ਉਹਨੂੰ ਬੰਦਾ ਕੋਈ ਦੇਖਦਾ ਰਿਹਾ ਕਿਤੇ, ਉਹ ਚੋਰੀ ਚੋਰੀ ਮੋਮਬੱਤੀ ਜਗਾ ਕੇ ਕਈ ਦੀਵਾ ਜਗਾ ਕੇ ਸੂਰਜ ਨੂੰ ਖਾਲਦਾ ਸੀ ਰੋਸ਼ਨੀ ਕਰਕੇ। ਤਾਂ ਉਹਨੂੰ ਜਿਹੜਾ ਬੰਦਾ ਦੇਖਦਾ ਸੀ ਤਾਂ ਉਹਨੂੰ ਹੌਲੀ ਹੌਲੀ ਇੱਕ ਦਿਨ ਉਹਨੂੰ ਹੌਸਲਾ ਕਰਕੇ ਬੁਲਾ ਲਿਆ। ਉਹਨੂੰ ਪੁੱਛ ਲਿਆ, ਕਹਿੰਦਾ ਤੂੰ ਕੀ ਕਰਦਾ ਹਾਂ? ਕਹਿੰਦਾ ਮੈਂ ਕਰਦਾ ਨਹੀਂ ਕਹਿੰਦਾ ਕੁਛ ਵੀ। ਕਹਿੰਦਾ ਮੈਂ ਰੋਜ਼ ਦੇਖਦਾ ਕਿ ਸੂਰਜ ਆਪਣੀ ਰੋਸ਼ਨੀ ਹਰੇਕ ਨੂੰ ਵੰਡੀ ਜਾਂਦਾ। ਕਹਿੰਦਾ ਕੋਈ ਮੁੜ ਕੇ ਉਹਨੂੰ ਦਿੰਦਾ ਵੀ ਹੋਊਗਾ? ਤਾਂ ਬੰਦਾ ਉਹਦਾ ਮੁਹਰੇ ਸੁਣੀ ਗਿਆ, ਕੋਈ ਸਾਧੂ ਸੀ, ਸੁਣ ਸੁਣ ਕੇ ਉਹਦੇ ਐਂ ਜਦੋਂ ਅਖੀਰ ਆਉਣ ਲੱਗੀ, ਕਹਿੰਦਾ ਤੂੰ ਇੱਦਾਂ ਕਰ, ਤੈਨੂੰ ਮੈਂ ਕੁਛ ਅੱਖਰ ਦਿੰਦਾ, ਉਹਨਾਂ ਨੂੰ ਪੜ੍ਹਿਆ ਕਰ ਰੋਜ਼ ਉੱਠ ਕੇ। ਉਹ ਕਾਫੀ ਸਮਾਂ ਪੜ੍ਹਦਾ ਰਿਹਾ ਅਤੇ ਉਹਨੂੰ ਸਾਧੂ ਮੁੜ ਕੇ ਮਿਲਿਆ ਨਹੀਂ। ਕਿੰਨਾ ਚਿਰ ਉਹਨੂੰ ਜਾਂ ਕਿਤੇ ਮਿਲਿਆ, ਫਿਰ ਕਹਿੰਦਾ ਕਿੱਦਾਂ ਭਗਤਾ, ਠੀਕ ਠਾਕ ਬਈ? ਕਹਿੰਦਾ ਹੁਣ ਕਿੱਦਾਂ ਸੂਰਜ ਲੱਗਦਾ? ਕਹਿੰਦਾ ਹੁਣ ਲੋੜੇ ਨਹੀਂ ਪਈ। ਕਹਿੰਦਾ ਕਿਉਂ? ਕਹਿੰਦਾ ਮੈਂ ਖੁਦ ਸੂਰਜ ਬਣ ਗਿਆ। ਕਹਿੰਦਾ ਤੂੰ ਸੂਰਜ ਕਿੱਦਾਂ ਬਣ ਗਿਆ? ਕਹਿੰਦਾ ਜਿਹੜਾ ਤੈਂ ਮੈਨੂੰ ਸ਼ਬਦ ਦਿੱਤਾ ਸੀ, ਮੈਂ ਕਹਿੰਦਾ ਜਦਦਾ ਉਹਨੂੰ ਪੜ੍ਹੀ ਜਾਂਦਾ ਮੇਰੇ ਅੰਦਰ, ਕਹਿੰਦਾ ਜਿਹੜੀ ਰੋਸ਼ਨੀ ਉਹ ਮੈਨੂੰ ਦੱਸਣ ਲੱਗ ਪਈ। ਕਹਿੰਦਾ ਅੱਗੇ ਮੈਂ ਸੂਰਜ ਨੂੰ ਦੇਖਿਆ ਕਿ ਸੂਰਜ ਰੋਸ਼ਨੀ ਬਣਦਾ। ਕਹਿੰਦਾ ਹੁਣ ਮੈਂ ਖੁਦ ਸੂਰਜ ਬਣ ਗਿਆ ਮੇਰੇ ਅੰਦਰ, ਕਹਿੰਦਾ ਜਿਹੜੀ ਰੋਸ਼ਨੀ ਆ ਉਹ ਪੈਦਾ ਹੋ ਗਈ। ਜਿਹੜਾ ਪਰਮਾਤਮਾ ਨਾਂ ਆ ਕਿਸੇ ਪੱਖੋਂ ਵੀ ਡੁੱਬਦਾ ਨਹੀਂ ਹੈ, ਪਰ ਬੰਦਾ ਜਪਣ ਵਾਲਾ ਹੋਣਾ ਚਾਹੀਦਾ। ਇੱਕ ਬੰਦਾ ਸੂਰਜ ਨੂੰ ਮੋਮਬੱਤੀ ਹਰ ਰੋਜ਼ ਦਿਖਾਇਆ ਕਰਦਾ ਸੀ। ਕੋਈ ਸਾਧੂ ਸੰਤ ਜਿਹੜਾ ਰੋਜ਼ ਉਹਨੂੰ ਦੇਖਦਾ ਅਤੇ ਬੜਾ ਖੁਸ਼ ਹੁੰਦਾ। ਇੱਕ ਦਿਨ ਮਨ ਵਿੱਚ ਉਹਦੇ ਆਇਆ ਕਿ ਇਹਨੂੰ ਪੁੱਛਾਂ ਇੰਝ ਕਿਉਂ ਕਰਦਾ ਰੋਜ਼ ਇਹ। ਉਸਨੇ ਹਿੰਮਤ ਕਰਕੇ ਇੱਕ ਦਿਨ ਪੁੱਛ ਲਿਆ ਬੰਦੇ ਨੂੰ, ਅੱਗਿਓਂ ਜਵਾਬ ਦਿੱਤਾ ਕਿ ਇਹ ਆਪਣੀ ਰੋਸ਼ਨੀ ਸਾਰੀ ਦੁਨੀਆਂ ਨੂੰ ਬਣਦਾ। ਕਹਿੰਦਾ ਮੇਰੇ ਇਕੱਲੇ ਦੀ ਕਿਉਂ ਰੋਸ਼ਨੀ ਨਹੀਂ ਇਹ ਬਣ ਜਾਂਦੀ ਜਿਹੜਾ ਸੂਰਜ ਸੀ? ਕਹਿੰਦਾ ਰੋਸ਼ਨੀ ਸਾਰੀ ਦੁਨੀਆਂ ਨੂੰ ਬਣਦਾ ਇਹ। ਕਹਿੰਦਾ ਮੈਂ ਤਾਂ ਇਹ ਦਿਖਾਉਂਦਾ ਨਾ ਮੋਮਬੱਤੀ ਕਿਹੜੀ ਇਹਦੀ ਰੋਸ਼ਨੀ ਆ ਮੇਰੇ ਇਕੱਲੇ ਦੀ ਬਣ ਜਾਵੇ। ਤਾਂ ਜਿਹੜਾ ਸਾਧੂ ਪੁੱਛਦਾ ਸੀ ਉਹਨੂੰ, ਜਿਹੜਾ ਦੇਖਦਾ ਸੀ ਤਾਂ ਸੁਣ ਕੇ ਹੱਸਣ ਲੱਗ ਪਿਆ। ਕਹਿੰਦਾ ਮੂਰਖ ਬਹੁਤ ਦੇਖੇ ਆ ਦੁਨੀਆਂ 'ਤੇ, ਪਰ ਤੇਰੇ ਵਰਗਾ ਮੂਰਖ ਨਹੀਂ ਕੋਈ ਦੇਖਿਆ। ਜੇ ਕਹਿੰਦਾ ਦੇਖਿਆ ਤਾਂ ਇੱਕੋ ਦੇਖਿਆ, ਪਿੰਡ ਮੁਸਫਰ ਪੁੰਨੀਆਂ ਉਹ ਪੁੰਨੀਆਂ ਜੋਗੀ ਤੋਂ ਮਿਲੀਆਂ ਉਹ ਲੋੜਾਂ ਜਿਹਨਾਂ ਵਿੱਚ ਰੋਜ਼ ਬਣਦਾ ਏ, ਫਿਰ ਵੀ ਆਸਾ ਰੱਖ ਕੇ ਬਾਬਾ ਜੀ ਆਸਾ ਪੂਰੀਆਂ ਕਰਦਾ ਏ। ਉਹ ਕਹਿੰਦਾ ਅਗਰ ਤੈਨੂੰ ਜੇ ਸੂਰਜ ਕਿਤੇ ਰੋਸ਼ਨੀ ਦੇ ਵੀ ਦੇਵੇ ਤਾਂ ਕਹਿੰਦਾ ਤੂੰ ਕੀ ਕਰੂੰਗਾ? ਜੇ ਕਿਤੇ ਕਹਿੰਦਾ ਤੈਨੂੰ ਰੋਸ਼ਨੀ ਮਿਲ ਜਾਵੇ ਫਿਰ ਤੂੰ ਕੀ ਕਰੂੰਗਾ ਸੂਰਜ ਦੀ ਰੋਸ਼ਨੀ ਨੂੰ? ਕਹਿੰਦਾ ਪਹਿਲਾਂ ਮੈਨੂੰ ਮਿਲਤਾ ਜਾਵੇ, ਫਿਰ ਕਹਿੰਦਾ ਮੈਨੂੰ ਪੁੱਛਣਾ ਕਿ ਮੈਂ ਉਹਨੂੰ ਕੀ ਕਰਦਾ ਹਾਂ। ਕਹਿੰਦਾ ਜਿੰਨਾ ਚਿਰ ਮਿਲਦੀ ਨਹੀਂ ਮੈਂ ਤੈਨੂੰ ਜਵਾਬ ਨਹੀਂ ਦੇ ਸਕਦਾ। ਉਹ ਕਹਿੰਦਾ ਫਿਰ ਕਿੰਨਾ ਕੁ ਸਮਾਂ ਲੱਗੂ ਤੈਨੂੰ ਦੱਸਣ ਲਈ? ਉਹ ਕਹਿੰਦਾ ਮੈਨੂੰ ਪਤਾ ਨਹੀਂ। ਕਹਿੰਦਾ ਫਿਰ ਇੱਦਾਂ ਕਰ, ਹੁਣ ਸੰਤ ਨੇ ਉਹਨੂੰ ਇੱਕ ਸ਼ਬਦ ਦੇ ਦਿੱਤਾ, ਕਹਿੰਦਾ ਇਹਨੂੰ ਰੋਜ਼ ਮਨ 'ਚ ਤਲਾ ਕੇ ਜਪਿਆ ਕਰ। ਅਤੇ ਉਹ ਕਾਫੀ ਸਮਾਂ ਜਪਦਾ ਰਿਹਾ, ਉਹਨੂੰ ਮੁੜ ਕੇ ਸਾਧੂ ਮਿਲਿਆ ਨਹੀਂ। ਕਹਿੰਦਾ ਜਦ ਤੈਨੂੰ ਮਿਲੂੰਗਾ ਉਹ ਤੋਂ ਬਾਅਦ ਮੈਂ ਛੱਡ ਦੇ ਇਹਨੂੰ ਮਿਲਣਾ ਨਾ ਜਪਣਾ। ਜਿੰਨਾ ਚਿਰ ਕਹਿੰਦਾ ਮੈਂ ਤੈਨੂੰ ਮਿਲਦੇ ਨਹੀਂ ਉਨਾ ਕਹਿੰਦਾ ਇਹਨੂੰ ਜਪੀ ਜਾਈ। ਉਹ ਕਿੰਨੇ ਚਿਰ ਬਾਅਦ ਵਿੱਚ ਮੁੜ ਕੇ ਆਇਆ ਅਤੇ ਉਹ ਬੰਦਾ ਉਹਨੂੰ ਮਿਲ ਪਿਆ। ਮਿਲ ਕੇ ਦੇਖ ਕੇ ਉਹਨੂੰ ਬਹੁਤ ਖੁਸ਼ ਹੋਇਆ, ਹੱਸਣ ਲੱਗ ਪਿਆ ਮੂਹਰਿਓ। ਉਹ ਕਹਿੰਦਾ ਕਿੱਦਾਂ ਬਈ? ਕਹਿੰਦਾ ਹੁਣ ਮੈਨੂੰ ਲੋੜ ਨਹੀਂ ਹੈ, ਕਹਿੰਦਾ ਮੈਂ ਖੁਦ ਸੂਰਜ ਬਣ ਗਿਆ। ਅੱਗੇ ਕਹਿੰਦਾ ਮੈਂ ਸੂਰਜ ਨੂੰ
मोमबत्ती दिखाता कि रोशनी लोगों बनता यह मेरे तो शर्म खा के मैं देने लग पा सारी रोशनी मेरी कल की बन जाए तो मैं दुनिया का मेरा ना उच्चा हो जाऊगा मैं दुनिया च अमीर हो जाऊँ सब तो कहता पर होया नहीं पर जो कहता शब्द है इन्हें कहता मैंने सूरज बनाता खुद कहता हूँ मैंने लोड़ नहीं है रोशनी की जो बंदा मन चला के कोई परमात्मा ना अपना जान के जपदा तो वोदी आस जो पूरी होंगी है वह जो अंदरों मन खुश हो जाता बंदे का सवेर तो लग के रात को बंदा काम करता है अपने बच्चे पालता पंछी भी पालते बच्चे पंछियों को भी प्यार है बंद को भी है पर रब का ना जो बंद जपता पंछी जपते हैं अपन हो सकता समझ ना लगती हो भी वो चार बजे उठ के बाहर जाते चार तो पहला आके अपने आलने फिर बह जाते हैं बंदा सारी रात भी तुरै फिर दिन भी सारा तुरै फिर फिर भी कहना मेरे को कुछ है नहीं मेरे को कुछ है नहीं सुखा सुखियां जिन्होंने मन च तला के सब दियाँ होन पूरियां सुखा दित्तियां जिन्होंने मन ला के पिछे ना कोई रहन अधूरियां दिन दे मन च तला के बाबा जी नूं पावां ना पैण दूरियां छड़ शतानी जीते घर तों आवीं बाबा जी दे दर ते सभे दूरियां मुक जाणगियां देखी धनवंद करके देखी धनवंद करके बाबा जी दा जिसने राह दिखाया सब कुछ देवन वाला जोगी ना मनु भराया करमां दा करम बना के कदी भी जितौंदा नहीं जो भी सिख बनिया उहदा बन जांदा जोगी कदी भी गलत राह दिखाउंदा नहीं सिद्धियां राहां विच तोर के सेवकां नूं माण वधाउंदा है नामिया जोगी उहदा जो गुफा च समाधि लाउंदा है नामिया जोगी उहदा जो गुफा च समाधि लाउंदा है कौन जाने तेरे नाथ जी कौन जाने गुण तेरे नाथ जी छे गुणा छड़ के तू अपने गुणा याद कर जेडे गुण दुनिया विच रहन बसेरे ले करम कमाते उन्होंने पाने की कोशिश कर दूजे गुण देख के दूजे गुणा अपने मन वसा के फायदा नहीं होंगे कहते पहला अपने गुण पैदा करो तेरे विच भी है गुण जेडे दूजे चो कुण तो बनते हैं जो बंदा रब का ना जपता बिना ना जपया तो गुण नहीं पैदा होंगे जिनी लोड़िया ना मंग लई वादू लोड़ी ना जिनी लोड़िया ना मंग लई वादू लोड़ी ना जिनी लोड़ है ना मंग लई वादू लोड़ी ना जिनी लोड़ है ना मंग लई वादू लोड़ी ना तरख दे विच ना पै जाई ना तैनू छोड़ी ना जिनी लोड़िया ना मंग लई वादू लोड़ी ना जिनी लोड़ है ना मंग लई वादू जिनी लोड़ है ओ ना मंग ले वादू लोड़ी ना घर विच नाथ दी जोत जगा ले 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 देसी घ्यो विच रोट बना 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 ले कर मन मन तो सेवा पा ले कर मन मन तो सेवा पा ले ਬਹੁਤ ਸੱਚੇ ਦਰਬਾਰ ਕੀ ਜੈ।
ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਗੁੱਲੀਆਂ ਜਟਾਵਾਂ ਹੱਥ ਸੋਟੀ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਅੰਬਰਾਂ ਦੀ ਰੋਸ਼ਨੀ ਆ ਮੈਂ ਫੁੱਲੇ ਫਕੀਰਾਂ ਦੀ ਅੰਬਰਾਂ ਦੀ ਰੋਸ਼ਨੀ ਆ ਮੈਂ ਫੁੱਲੇ ਫਕੀਰਾਂ ਦੀ ਅੰਬਰਾਂ ਦੀ ਖੋਜ ਸਾਡੇ ਲਿਖੇ ਤਕਦੀਰਾਂ ਦੀ ਪੰਜਾਂ ਦੀ ਆ ਖੋਜ ਸਾਡੇ ਲਿਖੇ ਤਕਦੀਰਾਂ ਦੀ ਪੰਜਾਂ ਦੀ ਆ ਖੋਜ ਸਾਡੇ ਲਿਖੇ ਤਕਦੀਰਾਂ ਦੀ ਪੰਜਾਂ ਦੀ ਆ ਖੋਜ ਸਾਡੇ ਲਿਖੇ ਤਕਦੀਰਾਂ ਦੀ ਪੂਜਣੇ ਦੇ ਜੋਗ ਹੋਏ ਮੱਥੇ ਤੇ ਲਕੀਰਾਂ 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 ਦੀ ਸਮਾਂ ਮਿਲੇ ਆਪਸ ਬਾਬ ਨਾ ਬਣਾ ਸੇਵਾ ਵਿੱਚੋਂ ਨਹੀਂ ਹਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਪੰਜ ਪੀਰਿਆ ਨਗਾਹੇ ਵਿੱਚੋਂ ਨਿਕਲੇ ਪਤਾ ਨੀ ਕਿਹਨੂੰ ਕਿਹਨੂੰ ਤਾਰਨਾ ਬੋਲ ਸੱਚੇ ਦਰਬਾਰ ਕੀ ਜੈ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਮੰਗੀਆਂ ਮਰਾਦਾਂ ਚੋਲੀ ਸਭਨਾਂ ਦੇ ਪਾਉਂਦਾ ਹੈ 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 ਸੇਵਾ ਵਿੱਚ ਆਇਆ ਜੋ ਵੀ ਗਾਲੇ ਨਾਲ ਲਗਾਉਂਦਾ ਹੈ ਸੇਵਾ ਵਿੱਚ ਆਇਆ ਜੋ ਵੀ ਗਾਲੇ ਨਾਲ ਲਗਾਉਂਦਾ ਹੈ ਸੇਵਾ ਵਿੱਚ ਆਇਆ ਜੋ ਵੀ ਗਾਲੇ ਨਾਲ ਲਗਾਉਂਦਾ ਹੈ ਸੇਵਾ ਵਿੱਚ ਆਇਆ ਜੋ ਵੀ ਗਾਲੇ ਨਾਲ ਲਗਾਉਂਦਾ ਹੈ ਭੁੱਲਣਾ ਜੀ ਜਾਇਓ ਜੋ ਕੀ ਆਪਣੇ ਬਣਾਉਂਦਾ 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 ਹੈ ਰਜਾ ਵਿੱਚ ਬਾਬਾ ਜੀ ਦੇ ਮਨ ਜੋ ਲਗਾਉਂਦਾ ਹੈ ਰਜਾ ਵਿੱਚ ਬਾਬਾ ਜੀ ਦੇ ਮਨ ਜੋ ਲਗਾਉਂਦਾ ਹੈ ਰਜਾ ਵਿੱਚ ਬਾਬਾ ਜੀ ਦੇ ਮਨ ਜੋ ਲਗਾਉਂਦਾ ਹੈ ਰਜਾ ਵਿੱਚ ਬਾਬਾ ਜੀ ਦੇ ਮਨ ਜੋ ਲਗਾਉਂਦਾ ਹੈ ਜੇਕੇ ਰੋਡ ਦੀ ਪਜਾਰੀ ਸੇਵਾ ਪਾ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਸੇਵਾ ਨਾਥ ਜੀ ਕਰੋ ਮਨ ਰਾਜੀਵ ਦੂਰੀਆਂ ਨੂੰ ਨੇੜੇ ਕਰ ਲੋ ਕਾਹਦਾ ਮਾਣ ਕਰਿੰਦਾ ਵੇ ਇੱਕ ਦਿਨ ਆਇਆ ਤੈਂ ਤੁਰ ਜਾਣਾ ਕਾਹਦਾ ਮਾਣ ਕਰਿੰਦਾ ਵੇ ਇੱਕ ਦਿਨ ਆਇਆ ਤੈਂ ਤੁਰ ਜਾਣਾ ਕਾਹਦਾ ਮਾਣ